आए दिन लगातार चेन्नई सरकार वालों केंद्र पंजाब सरकार वालों कि लगातार ऐलान किए आ रहे हैं कि बिजली कटौती लैके आ रहे पेट्रोल की कटौती लैके आ रहे होर हम उन्होंने कहा वा कि लगातार कल भी ऐलान किए कि पंजाब दे विच जो कि केवल माफिया मारने वास्ते जे अपना 100 रुपये केवल पर ही किया गया। पहले गल करिए अपन जो चेन्नई सरकार वालों ऐलान किए आ रहे हैं, ऐलान किए आ रहे वादे जिते आ रहे हैं जिम्मे पहले कैप्टन साहब ने किए ही हूँ ऐलान कर रहे हैं तो यह पूरे भी होंगे या फिर चोन जाब तो उड़ीक कर रहे हैं। चेन्नई साहब ने वादे किए वह जरूर पूरे करके विखाएंगे, ये कोई दो राय नहीं है। 2022 इन्होंने कहा है जी दलित चेहरा डिप्टी CM होगा, तो साढ़े माननीय राहुल गांधी जी सोनिया गांधी जी ने ऐसी टन्योर च CM जिहड़ा कि पंजाब दा CM वो दलित चेहरा बनाता, इन्होंने तो हाली गल्लां कीतियां ते कांग्रेस पार्टी ने यह करके दिखाता जी। सर इस वारी जी झाड़ू दा ते झाड़ू फिर जाएगा जी, जिस तरह पिछली वारी फिरिया 2017-2022 उहदे माड़ा फिरेगा। जिहड़ी आम आदमी पार्टी जो मर्जी कही जावे जो मर्जी वादे करी जावे, इन्होंने दिल्ली दे विच भी कख नहीं किया, रौला रूला पा के बह गए ने। तो इस तरह ही ये हुण केजरीवाल जी चाहते ने भी मैं दिल्ली छड़ के पंजाब दा CM बन जा, भगवंत मान जी अपना लगे हुए ने। पंजाब विधानसभा चोणां 2022 जो कि नज़दीक होने कारण पंजाब दे विच एक पासे जिथे वख-वख पार्टियां अपनी पार्टी ने बुलंदियों तक पहुँचाने लिए लगातार उन्होंने नेतावान जो कि लीडर ने लगातार सरगर्म होंगे रहन। दूजे पास गल करिए पंजाब की आवाम पंजाब की जनता की जो कि लगातार वह भी छछोपन पई हुई कि इस बार पंजाब कि सरकार बनेगी, क्योंकि गल करिए अरविंद केजरीवाल जो कि लगातार पंजाब के दौरे देने हैं, केजरीवाल की सरकार बनने चांस लोग आख रहे हैं बनेगी इस बार पार्टी आम आदमी पार्टी बनेगी। तो दूसरी तरह गल करिए चन्नी की सरकार जो कि मौके लगातार आए दिन ऐलान भी कर रही है, तो लगातार गल करिए जो कि दावे कर रहे हैं कितना कितने पूरे होंगे नजर आ रहे हैं। श्रोमणी अकाली दल की गल करा कि लगातार उन्होंने अपने उम्मीदवार ऐलान करते हैं, लेकिन जो अपना मैनीफेस्टो जारी कर रहे हैं उसके विच की होगा वो तो आने वाला समा दसेगा। गल करा इस वक्त पंजाब के माहौल की जो यूथ है वह किस तरह पंजाब के चोणों के अपना रोल अहम अदा करेगा। एक NSUI जो कि ऑर्गनाइजेशन की गल करिए पंजाब के लगातार काफ़ी समय तो सरगर्म है, उन्होंने जो कि नुमाइंदे ने वह भी लगातार आप अपने जिले के काफ़ी तरह वर्करों नाल जुड़न की कोशिश कर रहे हैं। इस वक्त पंजाबी लोग चैनल से साढ़े NSUI के पंजाब स्टेट सकत्र जिला इंचार्ज रितिक अरोड़ा जो कि इस वक्त पंजाबी लोग चैनल साढ़े मौजूद ना गलबात करने की कोशिश करेंगे किमें इस बार NSUI वालों लगातार नौजवान जुड़ने की किमें तैयारी की है। नमस्कार करेंगे किमें दिन तैयारियां NUSI वालों तरन तरन जिले में की तैयारी आने वाली विधानसभा चुनाव लगे। नमस्कार सर जी। नमस्कार जी, तुहाडे चैनल सारे सत श्रीकाल जी। ਜੀ ਜੀ ਗੱਲ ਕਰਾਂਗੇ ਪੰਜਾਬ ਵਿਧਾਨਸਭਾ ਚੋਣਾਂ ਨਜ਼ਦੀਕ ਹੋਣ ਕਰਕੇ ਲਗਾਤਾਰ ਵੱਖ ਵੱਖ ਪਾਰਟੀਆਂ ਸਿਆਸੀਆਂ ਆਗੂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਗੱਲ ਕਰੀਏ ਕਾਂਗਰਸ ਪਾਰਟੀ ਲੀਡਰ ਲਗਾਤਾਰ ਗਲੀਆਂ ਦੇ ਵਿੱਚ ਮਹੱਲਿਆਂ ਦੇ ਪੰਜਾਬ ਦੇ ਹਰ ਪਿੰਡ ਪਿੰਡ ਪੱਧਰ 'ਤੇ ਆਪਾਂ ਪ੍ਰਚਾਰ ਕਰੀਏ। NUSI ਵੱਲੋਂ ਕਿਵੇਂ ਤਿਆਰੀ ਕੀਤੀ ਹੈ ਕਾਂਗਰਸ ਪਾਰਟੀ ਕਾਂਗਰਸ ਬਣਾਉਣ ਦੀ? ਸਰ ਜੀ NSUI ਵੱਲੋਂ ਹਾਲੀ ਕਿ ਅੱਜ 3 ਦਿਨ ਪਹਿਲਾਂ ਜੋ ਕਿ ਸਾਰੀ ਡਿਸਟ੍ਰਿਕਟ ਦੀ ਕਮੇਟੀਜ਼ ਭੰਗ ਕਰ ਦਿੱਤੀਆਂ ਗਈਆਂ ਸਨ, ਅਤੇ ਹੁਣੇ ਹੀ 3 ਦਿਨ ਪਹਿਲਾਂ ਨਵੀਆਂ ਕਮੇਟੀਆਂ ਬਣਾਈਆਂ ਗਈਆਂ, ਅਤੇ ਨਵੀਆਂ ਕਮੇਟੀਆਂ ਦੇ ਵਿੱਚ ਜਿਹੜੇ ਜਿਹੜੇ ਜ਼ਿਲ੍ਹਾ ਪ੍ਰਧਾਨ ਨਵੇਂ ਲਗਾਏ ਗਏ ਨੇ, ਅਤੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਰੈਲੀ ਪ੍ਰੋਗਰਾਮ ਰੱਖਿਆ ਜਾ ਰਿਹਾ ਜਿਹਦੇ ਵਿੱਚ ਸਾਡੇ ਮਾਣਯੋਗ ਪੰਜਾਬ ਪ੍ਰਧਾਨ ਅਕਸ਼ੈ ਸ਼ਰਮਾ ਜੀ ਅਤੇ ਸਾਡੇ ਪੰਜਾਬ ਦੇ ਇੰਚਾਰਜ ਗੌਰਵ ਤਸ਼ੀਰ ਜੀ ਇਹ ਸਾਰੇ ਨਾਲ ਜਾ ਕੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਪ੍ਰੋਗਰਾਮ ਰਖਾ ਰਿਹਾ ਅਤੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਜੀ। ਗੱਲ ਕਰਾਂਗੇ ਵਿਧਾਨਸਭਾ ਚੋਣਾਂ ਦੀ, ਲਗਾਤਾਰ ਗੱਲ ਕਰੀਏ ਪੰਜਾਬ 'ਚ ਆਏ ਦਿਨ ਲਗਾਤਾਰ ਚੰਨੀ ਸਰਕਾਰ ਵੱਲੋਂ ਕੇਂਦਰ ਪੰਜਾਬ ਸਰਕਾਰ ਵੱਲੋਂ ਕਿ ਲਗਾਤਾਰ ਐਲਾਨ ਕੀਤੇ ਆ ਰਹੇ ਹਨ ਕਿ ਬਿਜਲੀ ਕਟੌਤੀ ਲੈ ਕੇ ਆ ਰਹੇ, ਪੈਟਰੋਲ ਦੀ ਕਟੌਤੀ ਲੈ ਕੇ ਆ ਰਹੇ, ਅਤੇ ਹੋਰ ਹੁਣ ਉਹਨਾਂ ਨੇ ਕਿਹਾ ਵਾ ਕਿ ਲਗਾਤਾਰ ਕੱਲ੍ਹ ਵੀ ਐਲਾਨ ਕੀਤੇ ਆ ਕਿ ਪੰਜਾਬ ਦੇ ਵਿੱਚ ਜੋ ਕਿ ਕੇਵਲ ਮਾਫੀਆ ਨੂੰ ਮਾਰਨ ਵਾਸਤੇ ਜੇ ਆਪਣਾ 100 ਰੁਪਏ ਕੇਵਲ ਪਰ ਹੀ ਕੀਤਾ ਗਿਆ। ਪਹਿਲਾਂ ਗੱਲ ਕਰੀਏ ਆਪਾਂ ਜੇ ਚੰਨੀ ਸਰਕਾਰ ਵੱਲੋਂ ਐਲਾਨ ਕੀਤੇ ਆ ਰਹੇ, ਇਹ ਐਲਾਨ ਕੀਤੇ ਆ ਰਹੇ ਵਾਅਦੇ ਜਾਂ ਕੀਤੇ ਆ ਰਹੇ ਜਿਵੇਂ ਪਹਿਲੇ ਕੈਪਟਨ ਸਾਹਿਬ ਕੀਤੇ ਸੀ ਹੁਣ ਐਲਾਨ ਕਰ ਰਹੇ ਆ, ਅਤੇ ਇਹ ਪੂਰੇ ਵੀ ਹੋਣਗੇ ਜਾਂ ਫਿਰ ਚੋਣ ਜਾਬ ਤੋਂ ਉਡੀਕ ਕਰ ਰਹੇ ਨੇ? ਸਰ ਜੀ ਸਾਰੇ ਪੂਰੇ ਹੋ ਰਹੇ ਨੇ ਜੀ, ਕਿਹੜਾ ਪੂਰਾ ਨਹੀਂ ਆ। 31 ਅਗਸਤ ਤੱਕ ਜਿਹੜੇ ਬਿੱਲ ਸੀਗੇ ਉਹ ਜੀ ਬਿਲਕੁਲ ਮਾਫ਼ ਕੀਤੇ ਗਏ ਫਾਰਮ ਭਰ ਕੇ, ਤੁਸੀਂ ਸਭ ਜਾਣਦੇ ਜੇ ਹੁਣ ਜਿਹੜੇ ਬਿਜਲੀ ਦੇ ਬਿੱਲ ਆਏ ਆ ਉਹ ਜਿਹੜੇ 31 ਅਗਸਤ ਤੱਕ ਜਿਹੜੇ ਬਕਾਇਆ ਸੀਗੇ ਉਹ ਕੱਟ ਕੇ ਬਿੱਲ ਹੁਣ ਆਇਆ ਵਾ, ਕੋਈ ਵੀ ਜਿਹੜਾ ਬਕਾਇਆ ਸੀ ਉਹ ਸਾਰਾ ਹੀ ਮਾਫ਼ ਕਰ ਦਿੱਤਾ ਗਿਆ ਸਰਕਾਰ ਵੱਲੋਂ। ਅਤੇ ਕੇਵਲ ਮਾਫ਼ੀਏ ਦੀ ਗੱਲ ਆ ਵੀ ਜਿਹੜੇ ਜਿਹੜੇ ਚੰਨੀ ਸਾਹਿਬ ਨੇ ਵਾਅਦੇ ਕੀਤੇ ਆ ਉਹ ਜ਼ਰੂਰ ਪੂਰੇ ਕਰਕੇ ਵਿਖਾਉਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ ਜੀ। ਗੱਲ ਕਰਾਂਗੇ ਕਾਂਗਰਸ ਸਰਕਾਰ ਨੇ ਜਿਹੜਾ ਪੰਜਾਬ ਸਰਕਾਰ ਨੇ ਕੋਈ ਵੀ ਬਣਾਇਆ ਹੁੰਦਾ ਹੈ ਅਤੇ ਉਹ ਪ੍ਰੋਗਰਾਮ ਉਹ ਇਹ ਪਹਿਲਾਂ ਹੀ ਕਿਤੋਂ ਜਾਂ ਮੰਨ ਲਓ ਸੂਹ ਮਿਲ ਜਾਂਦੀ ਹੈ ਅਤੇ ਉਹੀ ਐਲਾਨ ਦਿੰਦੇ ਆ, ਅਤੇ ਉਸ ਤੋਂ ਬਾਅਦ ਇਹਨਾਂ ਨੂੰ ਇਹ ਲੱਗਦਾ ਵੀ ਚੰਨੀ ਸਰਕਾਰ ਨੇ ਇਹਨਾਂ ਨੂੰ ਵੇਖ ਕੇ ਕੀਤਾ।
ਜਿਹੜੀਆਂ ਮੈਂ ਇੱਕ ਹੋਰ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ ਵੀ ਸਾਰੇ ਹੀ ਜਿੰਨੇ ਵੀ ਪਾਰਟੀਆਂ ਸੀ 2022 ਦੇ ਵਿੱਚ ਇਹਨਾਂ ਨੇ ਕਿਹਾ ਸੀ ਜੀ ਦਲਿਤ ਚਿਹਰਾ ਡਿਪਟੀ ਸੀਐਮ ਹੋਊਗਾ ਅਤੇ ਸਾਡੇ ਮਾਨਯੋਗ ਰਾਹੁਲ ਗਾਂਧੀ ਜੀ ਸੋਨੀਆ ਗਾਂਧੀ ਜੀ ਨੇ ਐਸੀ ਟਨਿਓਰ 'ਚ ਸੀਐਮ ਜਿਹੜਾ ਕਿ ਪੰਜਾਬ ਦਾ ਸੀਐਮ ਉਹ ਦਲਿਤ ਚਿਹਰਾ ਬਣਾ ਦਿੱਤਾ ਇਹਨਾਂ ਨੇ ਤਾਂ ਹਾਲੀ ਗੱਲਾਂ ਕੀਤੀਆਂ ਅਤੇ ਕਾਂਗਰਸ ਪਾਰਟੀ ਨੇ ਇਹ ਕਰਕੇ ਦਿਖਾਤਾ ਜੀ ਇਹਦੇ ਨਾਲ ਆਪਾਂ ਹੋਰ ਗੱਲ ਕਰਾਂਗੇ ਲਗਾਤਾਰ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਆਪ ਜਾਣਦੇ ਪਲੀ ਭੱਜ ਜਾਂਦੇ ਕਿ ਲੋਕ ਜੁੜ ਰਹੇ ਨੇ ਕੋਈ ਪਾਰਟੀ ਅਕਾਲੀ ਦਲ ਵੀ ਪਿੰਡਾਂ ਜਾ ਰਿਹਾ ਆਮ ਆਦਮੀ ਪਾਰਟੀ ਵੀ ਲਗਾਤਾਰ ਪਿੰਡਾਂ ਵਿੱਚ ਲੋਕ ਜੁੜ ਰਹੇ ਕਿ NUSI ਵੱਲੋਂ ਕਿ ਇਹੋ ਜਿਹਾ ਕੀ ਪੜਾ ਕਿਤੇ ਆ ਰਿਹਾ ਕਿ ਨੌਜਵਾਨ ਉੱਤਰ ਜੁੜੇ ਅਗਰ ਜੁੜੇ ਹੋਏ ਤਾਂ ਕੀ ਕਿਸ ਨੌਬਨ ਨਾਲ ਜੁੜੇ ਸਰ NSUI ਹੈਗੀ ਹੈ ਜੀ ਸਟੂਡੈਂਟ ਔਰਗਨਾਈਜੇਸ਼ਨ ਆ ਇਹ ਹੈਗੀ ਹੈ ਜੀ ਕਾਲਜਿਸ ਜਾਂ ਯੂਨੀਵਰਸਿਟੀ ਦੇ ਵਿੱਚ ਜੋ ਸਟੂਡੈਂਟਸ ਨੇ ਉਹਨਾਂ ਦੇ ਹੱਕਾਂ ਦੇ ਲਈ ਅਸੀਂ ਹਮੇਸ਼ਾ ਖੜ੍ਹਦੇ ਹਾਂ ਅਤੇ ਖੜ੍ਹਦੇ ਰਹਾਂਗੇ ਸਾਡੇ ਮਾਣਯੋਗ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਅਕਸ਼ੈ ਸ਼ਰਮਾ ਜੀ ਇਹਨਾਂ ਦੇ ਮਿਹਨਤ ਸਦਕਾ ਇਹਨਾਂ ਦੀ ਰਹਿਨੁਮਾਈ ਹੇਠ ਜੋ ਵੀ ਕੋਈ ਵੀ ਦਿੱਕਤ ਆਉਂਦੀ ਹੈ ਅਤੇ ਉਹ ਉਹਨਾਂ ਦੇ ਨੌਲੇਜ ਦੇ ਵਿੱਚ ਲਿਆਈ ਜਾਂਦੀ ਹੈ ਅਤੇ ਉਹ ਅਨਸ਼ਿਓਰਟੀ ਦਵਾਉਂਦੇ ਕੋਸ਼ਿਸ਼ ਪੂਰੀ ਕਰਦੇ ਹਨ ਕਿ ਜਿਹੜਾ ਵੀ ਕੋਈ ਕੰਮ ਆ ਉਹ 100% ਉਸ ਬੰਦੇ ਦਾ ਹੋ ਜੇ ਚਾਹੇ ਕੋਈ ਕਾਲਜ ਦੀ ਫੀਸਾਂ ਦੀ ਗੱਲ ਹੈ ਕੋਈ ਯੂਨੀਵਰਸਿਟੀ 'ਚ ਕੋਈ ਪ੍ਰੋਬਲਮ ਹੈ ਜਾਂ ਕੋਈ ਵੀ ਹੈ ਅਤੇ ਜਾਂ ਕਿਸੇ ਯੂਥ ਦੇ ਕੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਾਰ ਜਿਹੜਾ ਕਿ ਮੈਨੀਫੈਸਟੋ ਕਾਂਗਰਸ ਪਾਰਟੀ ਦਾ ਬਣੇਗਾ ਉਹ ਇਸ ਤਰ੍ਹਾਂ ਨਹੀਂ ਬਣਾਇਆ ਜਾਏਗਾ ਉਹ ਇੱਕ ਮੀਟਿੰਗ ਕਰਕੇ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਵੀ ਰੈਲੀ ਹੋਏਗੀ ਉਹਦੇ ਵਿੱਚ ਇਸ ਵਾਰ ਯੂਥ ਨੂੰ ਪੁੱਛਿਆ ਜਾਏਗਾ ਕਿ ਉਹਨਾਂ ਦੀਆਂ ਕੀ ਮੰਗਾਂ ਨੇ ਉਹਨਾਂ ਨੂੰ ਦੇਖਦੇ ਹੋਏ ਮੈਨੀਫੈਸਟੋ ਬਣੇਗਾ ਕੇਜਰੀਵਾਲ ਸਰਕਾਰ ਕਹਿੰਦੀ ਹੈ ਜਿਵੇਂ ਨਰਿੰਦਰ ਮੋਦੀ ਵੱਲੋਂ ਵੀ ਲਗਾਤਾਰ 2014 'ਚ ਲੋਕ ਸਭਾ ਚੋਣ ਜਿੱਤਣ ਲਈ ਲੋਕਾਂ ਨੂੰ ਜੁਮਲੇਬਾਜ਼ੀ ਕੀਤੀ ਸੀ ਜੋ ਕਿ 15 ਲੱਖ ਰੁਪਏ ਖਾਤੇ ਪੈ ਜਾਊਗੇ ਆਹ ਕਰਾਂਗੇ ਕਈ ਵਾਰੀ ਕਿਤੇ ਕਿ ਚੰਨੀ ਸਰਕਾਰ ਵੀ ਉਹ ਲੋਕਾਂ ਤਾਂ ਜੋ ਕਿ ਲਗਾਤਾਰ ਲਾਂ ਦੇ ਲਾਂ ਕਰੀ ਜੁਮਲੇਬਾਜ਼ੀ ਕਹਿੰਦੇ ਕੇਜਰੀਵਾਲ ਆਮ ਆਦਮੀ ਪਾਰਟੀ ਆਗੂ ਲੱਗਣਾ ਇਹਨਾਂ ਨੂੰ ਸਰ ਇਸ ਵਾਰੀ ਜੀ ਝਾੜੂ ਦਾ ਤਾਂ ਝਾੜੂ ਫਿਰ ਜਾਏਗਾ ਜੀ ਜਿਸ ਤਰ੍ਹਾਂ ਪਿਛਲੀ ਵਾਰੀ ਫਿਰਿਆ 2017 2022 'ਚ ਉਹਦੇ ਨੂੰ ਮਾੜਾ ਫਿਰੇਗਾ ਵੇਖੋ ਜੋ ਚੰਨੀ ਸਾਹਿਬ ਨੇ ਕਿਹਾ ਉਹ ਕੀਤਾ ਜਾਂ ਤਾਂ ਉਹ ਵੀ ਐਲਾਨ ਕੀਤਾ ਹੋਵੇ ਉਸ ਤੋਂ ਬਾਅਦ ਉਸ ਬਾਰੇ ਕੁਝ ਪਤਾ ਹੀ ਨਾ ਹੋਵੇ ਉਸੇ ਟਾਈਮ ਹੀ ਐਕਸ਼ਨ ਲਿੱਤਾ ਗਿਆ ਅਤੇ ਕੰਮ ਕੀਤਾ ਗਿਆ ਸਾਡੀ ਸਾਰੀ ਪੰਜਾਬ ਸਰਕਾਰ ਟੀਮ ਚਾਹੇ ਕੈਬਨਿਟ ਮਿਨਿਸਟਰ ਨੇ ਚਾਹੇ ਡਿਪਟੀ ਸੀਐਮ ਨੇ ਸੀਐਮ ਨੇ ਸਾਰੇ ਰਲ ਮਿਲ ਕੇ ਪੂਰਾ ਜ਼ੋਰ ਲਗਾ ਰਹੇ ਨੇ ਅਤੇ ਜੋ ਵੀ ਵੱਧ ਤੋਂ ਵੱਧ ਕਰ ਸਕਦੇ ਨੇ ਉਹ ਬਿਲਕੁਲ ਜੀ 100% ਆਪਣਾ ਦੇ ਰਹੇ ਨੇ ਕੀ ਤਿਆਰੀ ਕੀਤੀ ਗਈ ਹੁਣ ਤੱਕ ਦੀ ਗੱਲ ਕਰੀਏ ਪਹਿਲਾਂ ਲਗਾਤਾਰ NUSI ਵੱਲੋਂ ਜੋ ਨੌਜਵਾਨ ਨਾਲ ਜੁੜਨ ਵਾਸਤੇ ਕੋਈ ਮਹਾਰੈਲੀਆਂ ਕੋਈ ਸਭਾ ਰੈਲੀ ਕਿਉਂਕਿ ਹੁਣ ਤੱਕ ਵੇਖਿਆ ਜਾਏ ਕਿ 2 ਮਹੀਨੇ ਤਾਂ ਕੋਈ ਰੈਲੀ ਪੰਜਾਬ 'ਚ NUSI ਕਿਤੇ ਵੇਖੀ ਨਹੀਂ ਹੈ ਕੋਈ ਤਿਆਰੀ ਕਰੀ ਜਾਏ ਸਰ ਤੁਹਾਨੂੰ ਦੱਸਿਆ ਨਾ ਵੀ ਹੁਣੇ ਬਸ ਜੀ ਜ਼ਿਲ੍ਹਾ ਪ੍ਰਧਾਨ ਨਵੇਂ ਬਣਾਏ ਗਏ ਨੇ ਨਵੀਆਂ ਕਮੇਟੀਆਂ ਬਣਾਈਆਂ ਗਈਆਂ ਅਤੇ 4 ਰੈਲੀਆਂ ਅਸੀਂ ਕਰ ਚੁੱਕੇ ਹਾਂ ਇੱਕ ਮੋਹਾਲੀ ਕਰ ਚੁੱਕੇ ਹਾਂ ਹੁਸ਼ਿਆਰਪੁਰ ਕਰ ਚੁੱਕੇ ਹਾਂ ਜਲੰਧਰ ਕਰ ਚੁੱਕੇ ਹਾਂ ਅਤੇ ਬਸ ਥੋੜ੍ਹੇ ਕਿ 4-5 ਦਿਨਾਂ ਦੇ ਵਿੱਚ ਅਸੀਂ ਤਰਨ ਤਾਰਨ ਵੀ ਕਰਨ ਜਾ ਰਹੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਆਪਣੇ ਉਮੀਦਵਾਰ ਐਲਾਨ ਕਰਤੇ ਲੇਕਿਨ ਕੇਜਰੀਵਾਲ ਸਰਕਾਰ ਕਹਿੰਦੇ ਕੇਜਰੀਵਾਲ ਪਾਰਟੀ ਵੱਲੋਂ ਕੰਮ ਆਮ ਆਦਮੀ ਪਾਰਟੀ ਗੱਲ ਕਰਾਂਗੇ ਆਮ ਆਦਮੀ ਪਾਰਟੀ ਵੱਲੋਂ ਹੁਣ ਤੱਕ ਸੀਐਮ 'ਚ ਐਲਾਨ ਨਹੀਂ ਕੀਤਾ ਜਾ ਰਿਹਾ ਨਾ ਉਹਨਾਂ ਕੋਲ ਹਾਲੇ ਉਹਨਾਂ ਨੇ ਟਿਕਟਾਂ ਹੀ ਵੰਡੀਆਂ ਇਹਦੇ ਤੁਹਾਨੂੰ ਤੁਹਾਨੂੰ ਸਰ ਇਹਨਾਂ ਨੇ ਤਾਂ ਆਪਸ 'ਚ ਲੜਦੇ ਮਰ ਜਾਣਾ ਜੀ ਭਗਵੰਤ ਮਾਨ ਨਾਰਾਜ਼ ਪਿਆ ਤੁਸੀਂ ਵੇਖੋ ਵੀ ਕਿੰਨੇ ਹੀ ਇਹਨਾਂ ਦੇ MLA ਨੇ ਜਿਹੜੇ ਕਿ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਗਏ ਨੇ ਜਿਹੜੇ ਹਾਲੀ ਹੋਰ ਨੇ 4-5 ਦੇ ਨਾਮ ਆ ਰਹੇ ਨੇ ਜਿਹੜੇ ਕਿ ਜਲਦ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ ਕਿਉਂਕਿ ਚੰਨੀ ਸਾਹਿਬ ਨੇ ਜਿਹੜੇ ਕੰਮ ਕੀਤੇ ਉਹਨਾਂ ਦੇਖਦੇ ਹਾਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਸ ਕਾਂਗਰਸ ਪਾਰਟੀ ਸ਼ਾਮਿਲ ਹੋ ਰਹੇ ਨੇ ਅਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਇੱਧਰ ਆ ਰਹੇ ਨੇ ਲੱਗਦਾ ਵਾ ਕਿ ਆਮ ਜਿਹੜੀ ਆਮ ਆਂਟੀ ਵੱਲੋਂ ਲਗਾਤਾਰ ਗਰੰਟੀ 'ਤੇ ਗਰੰਟੀ ਜਾਰੀ ਕਰ ਰਹੇ ਨੇ ਲੋਕਾਂ ਨੂੰ ਰੈਲੀਆਂ ਕਰ ਰਹੇ ਨੇ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕੁਝ ਦਿਨ ਹੈਗੇ ਮਹੀਨੇ ਦੀ ਗੱਲ ਕਰੀਏ 2 ਮਹੀਨਾ 1.5 ਮਹੀਨਾ ਰਹਿ ਗਿਆ ਵਿਧਾਨ ਸਭਾ ਚੋਣਾਂ ਨੂੰ ਤੁਹਾਨੂੰ ਲੱਗਦਾ ਕਿ ਖਤਰੇ ਦੀ ਘੰਟੀ ਕਾਂਗਰਸ ਪਾਰਟੀ ਸ਼ੁਰੂ ਹੋਦੀ ਕਿਸੇ ਕਿਤੇ ਨਹੀਂ ਖਤਰੇ ਦੀ ਘੰਟੀ ਕੋਈ ਨਹੀਂ ਜੀ ਉਹ ਤਾਂ ਹੋਵੇ ਵੀ ਜੇ ਵਾਅਦੇ ਨਾ ਪੂਰੇ ਕੀਤੇ ਗਏ ਹੋਣ ਜਦੋਂ ਵਾਅਦੇ ਪੂਰੇ ਕੀਤੇ ਗਏ ਹੋਣ ਅਤੇ ਉਦੋਂ ਸਾਨੂੰ ਸ਼ਰਮਿੰਦਗੀ ਜਾਂ ਕੋਈ ਡਰ ਨਹੀਂ ਹੋਊਗਾ ਲੋਕਾਂ ਦੇ ਵਿੱਚ ਜਾਣ ਲੱਗਿਆ ਜਦੋਂ ਅਸੀਂ ਆਪਣੇ ਕੰਮ ਪੂਰੇ ਕੀਤੇ ਹੋਣਗੇ ਅਤੇ ਅਸੀਂ ਬਿਨਾਂ ਡਰ ਭੈ ਤੋਂ ਲੋਕਾਂ ਦੇ ਵਿੱਚ ਜਾ ਕੇ ਅਤੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਅਤੇ ਜਿਹੜੇ ਅਸੀਂ ਕੰਮ ਕੀਤੇ ਨੇ ਉਹ ਲੋਕਾਂ ਨੂੰ ਦੱਸ ਸਕਦੇ ਹਾਂ ਹਾਲੀ ਤਾਂ ਜਿਹੜੀ ਆਮ ਆਦਮੀ ਪਾਰਟੀ ਜੋ ਮਰਜ਼ੀ ਕਹੀ ਜਾਵੇ ਜੋ ਮਰਜ਼ੀ ਵਾਅਦੇ ਕਰੀ ਜਾਵੇ ਇਹਨਾਂ ਨੇ ਦਿੱਲੀ ਦੇ ਵਿੱਚ ਵੀ ਕੱਖ ਨਹੀਂ ਕੀਤਾ ਰੌਲਾ ਰੁਲਾ ਪਾ ਕੇ ਬਹਿ ਗਏ ਨੇ ਅਤੇ ਇਸ ਤਰ੍ਹਾਂ ਹੀ ਇਹ ਹੁਣ ਕੇਜਰੀਵਾਲ ਜੀ ਚਾਹੁੰਦੇ ਨੇ ਵੀ ਮੈਂ ਦਿੱਲੀ ਛੱਡ ਕੇ ਪੰਜਾਬ ਦਾ ਸੀਐਮ ਬਣ ਜਾਂ ਭਗਵੰਤ ਮਾਨ ਜੀ ਆਪਣਾ ਲੱਗੇ ਹੋਏ ਨੇ ਸੋ ਜਿਨ੍ਹਾਂ ਦਾ ਤਾਂ ਜਿਹੜਾ ਮੇਨ ਸੁਖਪਾਲ ਖਹਿਰਾ ਸੀ ਉਹ ਵੀ ਇੱਧਰ ਆ ਗਿਆ ਹਾਲੀ ਕਿ ਹੋਰ MLA 3-4 ਆ ਗਏ ਨੇ ਅਤੇ ਬਸ ਇਹਨਾਂ ਦਾ ਸਰ ਹਰਕੀ ਦੇ ਖਤਮ ਹੈ ਜੀ ਕੰਮ ਇਸ ਨਾਲ ਰਿਤਿਕ ਅਰੋੜਾ ਜੀ
ਜਿਨ੍ਹਾਂ ਨੇ ਬੜੇ ਵਿਸਥਾਰ 'ਚ ਦੱਸਿਆ ਕਿ ਆਉਣ ਵਾਲੇ ਵਿਧਾਨ ਸਭਾ ਚੋਣਾਂ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ, ਲਗਾਤਾਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਝਾੜੂ ਜੋ ਕਿ ਤੀਲਾ ਤੀਲਾ ਹੋ ਚੁੱਕਿਆ ਹੈ ਅਤੇ ਇਹ ਕਦੀ ਵੀ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਾ ਸਕਦੀ। ਉਹਨਾਂ ਨੇ ਇਹ ਵੀ ਕਿਹਾ ਕਿ ਲਗਾਤਾਰ ਜੋ ਕਿ ਚੰਨੀ ਸਰਕਾਰ ਵੱਲੋਂ ਵਾਅਦੇ ਕੀਤੇ ਜਾ ਰਹੇ ਹਨ, ਲੋਕਾਂ ਨੇ ਐਲਾਨ ਕੀਤਿਆਂ ਨਾਲ ਵਾਅਦੇ ਕੀਤੇ ਹਨ, ਉਹਨਾਂ ਨਾਲ ਪੂਰਾ ਵੀ ਹੁੰਦੇ ਜਾ ਰਹੇ। ਹੁਣ ਦੇਖਣਾ ਇਹ ਹੋਗਾ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਿ ਜੋ ਚੰਨੀ ਸਰਕਾਰ ਐਲਾਨ ਅਤੇ ਐਲਾਨ ਕਰ ਰਹੀ ਹੈ ਕਿ ਆਉਣ ਵਾਲੀ ਇੱਕ ਪੰਜਾਬ 'ਚ ਕਾਂਗਰਸ ਸਰਕਾਰ ਬਣਦੀ ਹੈ, ਜੋ ਕਿ ਐਲਾਨ ਕੀਤੇ ਹਨ ਉਹ ਵਾਅਦੇ ਪੂਰੇ ਕਰਦੇ ਹਨ ਜੀ। ਇਹਦਾ ਸਮਾਂ ਹੀ ਦੱਸੇਗਾ। ਤਨ ਤਨ ਦੇ ਪਵਨ ਕੁਮਾਰ, ਪੰਜਾਬੀ ਲੋਕ ਚੈਨਲ।